ਅੱਜ ਅਸੀਂ ਤੁਹਾਨੂੰ ਦੱਸਾਂਗੇ 8 ਸਾਲ ਦੇ ਬੱਚੇ ਦੇ ਕੁੜਤੇ ਪਜਾਮੇ ਨਾਪ ਲੈਣ ਦਾ ਤਰੀਕਾ। ਇਹਦੀ ਆਪਾਂ ਕਟਿੰਗ ਦੀ ਵੀਡੀਓ ਪਾਵਾਂਗੇ, ਜਿਹੜੀ ਕਟਿੰਗ ਦੀ ਵੀਡੀਓ ਆਪਾਂ ਅਗਲੀ ਪਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਨਾਪ ਲੈਣ ਦਾ ਤਰੀਕਾ ਦੱਸਾਂਗੇ। ਆਪਣੇ ਕੋਲ 8 ਸਾਲ ਦਾ ਬੱਚਾ, ਇੱਦਾਂ ਆਪਾਂ ਗੋਲ ਘੇਰੇ ਦੇ ਕੁੜਤੇ ਪਜਾਮੇ ਦਾ ਨਾਪ ਲਵਾਂਗੇ। ਜਿਸ ਤਰ੍ਹਾਂ ਕਿ ਪਹਿਲਾਂ ਆਪਾਂ ਇੱਕ ਪੇਪਰ ਲੈਤਾ, ਇਸ ਉੱਪਰ ਆਪਣੇ ਸਾਰੇ ਨਾਪ ਲਿਖਿਆ, ਲੰਬਾਈ, ਬਾਜੂ, ਛਾਤੀ, ਕਮਰ, ਹਿੱਪ, ਕਾਲਰ, ਤੀਰਾ। ਉਸ ਤੋਂ ਬਾਅਦ ਆ ਗਿਆ ਪਜਾਮੇ ਦੀ ਲੰਬਾਈ, ਆ ਗਈ ਮੂਰੀ, ਆ ਗਈ ਪੱਟ, ਆ ਗਿਆ ਪੱਟ ਦੇ ਹਿਸਾਬ ਨਾਲ ਹੀ ਆਪਾਂ ਕੰਮ ਰੱਖਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਲੈਣੀ ਆ ਲੰਬਾਈ। ਲੰਬਾਈ ਜਿਹੜੀ ਆਪਾਂ ਲਵਾਂਗੇ ਇਸ ਜਗ੍ਹਾ ਤੋਂ ਲਾਵਾਂਗੇ ਲੰਬਾਈ। ਇਸ ਜਗ੍ਹਾ ਤੋਂ ਲੰਬਾਈ ਲਾ ਕੇ ਗੋਡੇ ਦਾ ਆਪਾਂ ਨੀਚੇ ਤੱਕ, ਜਿਸ ਤਰ੍ਹਾਂ ਕਿ ਗੋਡੇ ਦੀ ਚੱਪਣੀ ਹੈ ਤਾਂ ਆਪਾਂ ਨੀਵਾਂ ਰੱਖਾਂਗੇ। ਇਸ ਨੂੰ ਆਪਾਂ ਰੱਖਾਂਗੇ 31 ਇੰਚ। 31 ਇੰਚ ਆਪਾਂ ਲੰਬਾਈ ਲਿਖਾਂਗੇ। ਇਸ ਤਰ੍ਹਾਂ ਕਿ ਆਪਣੇ ਕੋਲੇ ਪੇਪਰ ਲੰਬਾਈ ਵਾਲਾ 31 ਇੰਚ ਲੰਬਾਈ ਲਿਖਣੀ ਹੈਗੀ। ਜਿਹੜਾ ਕਟਿੰਗ ਕਰਨ ਦਾ ਤਰੀਕਾ ਵਾ, ਜੇ ਆਪਾਂ ਵੀਡੀਓ ਅਲੱਗ ਬਣਾਵਾਂਗੇ, ਅਗਲੀ ਵੀਡੀਓ ਆਪਣੀ ਕਟਿੰਗ ਦੀ ਆਊਗੀ। ਇਹ ਆਪਣੀ ਵੀਡੀਓ ਹੈਗੀ ਹੈ ਨਾਪ ਲੈਣ ਦਾ ਤਰੀਕਾ। ਉਸ ਤੋਂ ਬਾਅਦ ਲਵਾਂਗੇ ਬਾਜੂ ਦਾ ਨਾਪ। ਬਾਜੂ ਜਿਹੜੀ ਆਪਾਂ ਨੇ ਇੰਚੀ ਬਣਾਉਣੀ ਹੈਗੀ ਪੂਰੀ। ਇਸ ਜਗ੍ਹਾ ਤੋਂ ਆਪਾਂ ਬਾਜੂ ਦਾ ਨਾਪ ਲਵਾਂਗੇ, ਇਸ ਜਗ੍ਹਾ ਤੋਂ, ਕਿਉਂਕਿ ਜਿਹੜਾ ਕੁੜਤੇ ਪਜਾਮੇ ਦਾ ਤੀਰਾ ਹੁੰਦਾ ਹਮੇਸ਼ਾ ਡਿੱਗਦਾ ਹੀ ਹੁੰਦਾ ਹੈਗਾ। ਇਸ ਜਗ੍ਹਾ ਤੋਂ ਆਪਾਂ ਨਾਪ ਲਵਾਂਗੇ। ਇਹ ਆਪਣੇ ਨਾਪ ਲੈਣਾ ਹੁੰਦਾ ਗਾ। ਜਿਸ ਤਰ੍ਹਾਂ ਕਿ ਆਪਣੇ ਕੋਲੇ ਇਹ ਦੇਖੋ ਹੱਥ ਆ ਗਿਆ, ਅੰਗੂਠੇ ਦੀ ਜਗ੍ਹਾ ਤੱਕ ਆਪਣੇ ਨਾਪ ਲੈਣਾ ਹੁੰਦਾ ਗਾ 18.5 ਇੰਚ। 18.5 ਇੰਚ ਆਊਗਾ। ਆਪਾਂ ਇਹਦੀ ਬਾਜੂ ਜਿਹੜੀ ਤਿਆਰ ਰੱਖਾਂਗੇ, ਉਹ ਆਪਾਂ ਜਿਹੜਾ ਕੱਪ ਦਾ ਹਿਸਾਬ ਆ ਉਹ ਕਟਿੰਗ ਵੇਲੇ ਲਾਵਾਂਗੇ। ਪਹਿਲਾਂ ਆਪਾਂ 18.5 ਇੰਚ ਲੰਬਾਈ ਸਾਰੀ ਨਾਪਾਂਗੇ। ਉਸ ਤੋਂ ਬਾਅਦ ਇਸ ਜਗ੍ਹਾ 'ਤੇ ਆਪਾਂ ਲਾਵਾਂਗੇ ਜਿਹੜਾ ਲਿਖਣਾ ਗਾ, ਜਿਸ ਤਰ੍ਹਾਂ ਕਿ ਕੱਪ ਦਾ ਆਪਾਂ ਨੇ ਹਿਸਾਬ ਲਾਉਣਾ ਹੁੰਦਾ ਇਸ ਤਰ੍ਹਾਂ। ਪਹਿਲਾਂ ਹੱਥ ਨੂੰ ਆਪਾਂ ਗੋਲ ਕਰ ਲਾਂਗੇ, ਇਸ ਤਰ੍ਹਾਂ ਕੱਪ ਦਾ ਹਿਸਾਬ ਲਾਵਾਂਗੇ। 7 ਇੰਚ। 7 ਇੰਚ ਦਾ ਕੱਪ ਲਾਵਾਂਗੇ ਆਪਾਂ ਕੁੜਤੇ ਦੇ ਉੱਪਰ। ਉਸ ਤੋਂ ਬਾਅਦ ਛਾਤੀ ਆਪਣੀ ਗੋਲ ਨਾਪਣੀ ਆ। ਪਹਿਲਾਂ ਇਹਨਾਂ ਆਪਾਂ ਗੋਲ ਨਾਪਾਂਗੇ, ਬਾਅਦ ਦੇ ਵਿੱਚ ਇਸ ਵਿੱਚ ਆਪਾਂ ਫਿਨਿਸ਼ਿੰਗ ਪਾਵਾਂਗੇ। ਇਸ ਤਰ੍ਹਾਂ ਆਪਾਂ ਨੇ ਛਾਤੀ ਨਾਪਣੀ ਹੈ। ਜਿਸ ਤਰ੍ਹਾਂ ਕਿ 24 ਇੰਚ ਛਾਤੀ ਆ, ਇਹ ਆਪਣੇ ਗੋਲ ਹੀ ਨਾਪੀ ਹੈਗੀ। ਜਿਹੜੀ ਆਪਾਂ ਨੇ ਲੂਜਿੰਗ ਪਾਉਣੀ ਹੈਗੀ, ਜਿਸ ਤਰ੍ਹਾਂ ਕਿ ਇਸ ਵਿੱਚ ਆਪਾਂ ਪਾਵਾਂਗੇ 5 ਇੰਚ ਲੂਜਿੰਗ। ਇਹ ਆਪਣੀ ਹੋ ਜੂਗੀ 29 ਇੰਚ। 29 ਇੰਚ ਦਾ ਆਪਾਂ ਅੱਧ ਕਰਕੇ ਉਸ ਤੋਂ ਬਾਅਦ ਕਟਿੰਗ ਕਰਾਂਗੇ ਆਪਾਂ 14.5 ਇੰਚ। 14.5 ਇੰਚ ਆਪਾਂ ਜਦੋਂ ਕਟਿੰਗ ਕਰਾਂਗੇ, ਉਸ ਵੇਲੇ ਆਪਾਂ ਘੇਰ ਰੱਖਾਂਗੇ 14.5 ਇੰਚ। ਪਹਿਲਾਂ ਆਪਾਂ ਨੇ ਗੋਲ ਹੀ ਲਿਖਾਂਗੇ, ਜਿਸ ਤਰ੍ਹਾਂ ਕਿ ਆਪਣੇ ਗੋਲ ਨਾਪ ਲੈਤਾ ਗਾ 24 ਇੰਚ। 24 ਇੰਚ ਛਾਤੀ ਆ ਇਹਦੀ। 22.5 ਇੰਚ ਹੈਗੀ ਕਮਰੇ। ਆਪਣੇ ਜ਼ਿਆਦਾ ਟਾਈਟ ਨਹੀਂ ਨਾਪਣਾ ਦਾ, ਜਿਸ ਤਰ੍ਹਾਂ ਕਿ ਲੇਡੀਜ਼ ਆਪਾਂ ਜੋ ਨਾਪ ਲੈਂਦੇ ਹਾਂ ਜ਼ਿਆਦਾ ਟਾਈਟ ਨਾਪਦੇ, ਉਸ ਤਰ੍ਹਾਂ ਨਹੀਂ ਆਪਾਂ ਨੇ ਨਾਪ ਲੈਣਾ, ਥੋੜ੍ਹਾ ਲੂਜ਼ ਹੁੰਦਾ। ਯਾਨੀ ਕਿ 22.5 ਇੰਚ ਕਮਰ ਹੋ ਗਈ ਇਹਦੀ। 24 ਇੰਚ ਹੋ ਗਈ ਛਾਤੀ। ਇਹ ਆਪਣੇ ਗੋਲ ਦਾ ਨਾਪ ਲੈਤਾ। ਕਮਰ ਹੋਏਗੀ ਆਪਣੇ ਕੋਲ 22.5 ਇੰਚ। ਇਸ ਵਿੱਚ ਆਪਾਂ ਲੂਜਿੰਗ ਪਾਵਾਂਗੇ ਕਟਿੰਗ ਵੇਲੇ। ਪਹਿਲਾਂ ਆਪਣੇ ਸਾਰਾ ਨਾਪ ਲੈਤਾ ਹੈ, ਤੁਹਾਨੂੰ ਸਾਰਾ ਸਮਝਾਵਾਂਗੇ ਜਦੋਂ ਆਪਾਂ ਕਟਿੰਗ ਕਰਾਂਗੇ। ਉਸ ਤੋਂ ਬਾਅਦ ਇਹਦੇ ਜੇ ਹਿੱਪ, ਜਿਹੜਾ ਆਪਾਂ ਕੁੜਤੇ ਦਾ ਕੀ ਰੱਖਣਾ ਹੁੰਦਾ, ਹਮੇਸ਼ਾ ਹਿੱਪ ਦੇ ਹਿਸਾਬ ਨਾਲ ਹੀ ਰੱਖਣਾ ਹੁੰਦਾ ਵਾ। ਇਹ ਜਗ੍ਹਾ ਤੋਂ ਆਪਾਂ ਨੇ ਹਿੱਪ ਨਾਪਣੀ ਆ। ਹਿੱਪ ਆਪਣੇ ਕੋਲ ਹੈਗੀ 25 ਇੰਚ। 25 ਇੰਚ ਹੀ ਆਪਾਂ ਇਸ ਪੇਪਰ ਉੱਪਰ ਲਿਖਾਂਗੇ। ਹੁਣ ਆਪਾਂ ਕਾਲਰ ਨਾਪਾਂਗੇ। ਕਾਲਰ ਆਪਾਂ ਨੇ ਇਸ ਤਰ੍ਹਾਂ ਨਾਪਣਾ ਹੁੰਦਾ, ਕਦੇ ਵੀ ਇਸ ਤਰ੍ਹਾਂ ਟਾਈਟ ਨਹੀਂ ਆਪਾਂ ਨੇ ਨਾਪਣਾ ਹੈਗਾ। ਇਸ ਤਰ੍ਹਾਂ ਕਾਲਰ ਨਾਪਣਾ ਹੁੰਦਾ, ਜਿਸ ਤਰ੍ਹਾਂ ਕਿ 12.5 ਇੰਚ ਦਾ ਕਾਲਰ ਆ। ਤੀਰਾ ਇਹਦਾ ਆਪਾਂ ਨਾਪਾਂਗੇ ਇਸ ਤਰ੍ਹਾਂ। ਇਹ ਦੇਖੋ ਤੁਸੀਂ, ਇਹ ਜਗ੍ਹਾ ਤੋਂ ਆਪਣੇ ਤੀਰਾ ਲੈਣਾ ਗਾ, ਇਹ ਜਗ੍ਹਾ ਤੱਕ 13 ਇੰਚ ਤੀਰਾ ਹੁੰਦਾ, ਕਿਉਂਕਿ ਜਿਹੜਾ ਕੁੜਤੇ ਦਾ ਤੀਰਾ ਹੁੰਦਾ ਹਮੇਸ਼ਾ ਡਿੱਗਦਾ ਹੁੰਦਾ। ਜਿਸ ਤਰ੍ਹਾਂ ਕਿ 13 ਇੰਚ ਆਪਾਂ ਤਿਆਰ ਨਾਪ ਰਹੇ ਹਾਂਗੇ। ਕਾਲਰ ਹੈਗਾ ਆਪਣੇ ਕੋਲ 12.5 ਇੰਚ। ਤੀਰਾ ਹੈਗਾ ਆਪਣੇ ਕੋਲ 13 ਇੰਚ। ਇਹ ਸਾਰਾ ਹੋਗਾ ਕੁੜਤੇ ਦਾ ਨਾਪ।
ਇਹ ਕੁੜਤੇ ਦਾ ਨਾਪ ਹੋ ਗਿਆ 13 ਇੰਚ ਤਿਆਰ। ਤਾਂ ਆਪਣੇ ਕੋਲ ਤੀਰਾ ਗਾ, ਕਲਰ ਵੀ ਆਪਣੇ ਕੋਲ 12.5 ਇੰਚ ਤਿਆਰ ਆ। ਹਿੱਪ ਵਿੱਚ ਵੀ ਆਪਾਂ ਲੂਜਿੰਗ ਪਾਵਾਂਗੇ, ਇਹ ਆਪਾਂ ਕਟਿੰਗ ਵੇਲੇ ਪਾਵਾਂਗੇ ਸਾਰੇ। ਹੁਣ ਆਪਾਂ ਲਵਾਂਗੇ ਪਜਾਮੇ ਦਾ ਨਾਪ। ਪਜਾਮੇ ਦਾ ਆਪਾਂ ਨੇ ਨਾਪ ਲੈਣਾ ਹੁੰਦਾ ਜਿਸ ਤਰ੍ਹਾਂ ਕਿ ਜਿਹੜਾ ਆਪਣੇ ਕੋਲੇ ਲੋਅਰ ਪਾਈ ਹੋਈ ਹੈ ਬੱਚੇ ਦੇ ਹੈਗੀ ਆ ਹੱਡ ਦੇ ਉੱਪਰ, ਇਹ ਬੰਨ ਉੱਪਰ ਵੀ ਹੋ ਸਕਦਾ, ਨੀਚੇ ਵੀ ਹੋ ਸਕਦਾ, ਜਾਂ ਹੱਡ ਦੇ ਉੱਪਰ ਆ ਬਿਲਕੁਲ। ਇਸ ਜਗ੍ਹਾ ਦਾ ਆਪਾਂ ਨਾਪਾਂਗੇ ਨੀਚੇ ਤੱਕ। ਨੀਚੇ ਤੱਕ ਲੱਗੇ ਨਾ ਆਪਾਂ ਨੇ 3.5 ਇੰਚ। 3.5 ਇੰਚ ਲੰਬਾਈ ਹੈ ਪਜਾਮੇ ਦੀ। ਜਿਹੜਾ ਇਹਦੇ ਵਿੱਚ ਆਪਣੇ ਵੱਧ ਕਟਿੰਗ ਕਰਨੀ ਆ, ਉਹ ਜਦੋਂ ਆਪਾਂ ਕਟਿੰਗ ਕਰਾਂਗੇ ਕੁੜਤੇ ਪਜਾਮੇ ਦੀ, ਉਹ ਤੁਹਾਨੂੰ ਸਮਝਾਵਾਂਗੇ ਸਾਰਾ। ਉਸ ਤੋਂ ਬਾਅਦ ਲਵਾਂਗੇ ਆਪਾਂ ਮੋਰੀ ਦਾ ਨਾਪ। ਮੋਰੀ ਹਮੇਸ਼ਾ ਬੱਚੇ ਦੀ ਮੀਡੀਅਮ ਹੁੰਦੀ ਆ, ਜਿਸ ਤਰ੍ਹਾਂ ਕਿ ਇਹਦੀ ਮੋਰੀ ਆਪਾਂ ਰੱਖਾਂਗੇ 12 ਇੰਚ। ਮੋਰੀ ਦਾ ਆਪਾਂ ਨੇ ਨਾਪ ਲਿਆ, ਤਾਂ ਉਸ ਤੋਂ ਬਾਅਦ ਆਪਾਂ ਨਾਪ ਲਵਾਂਗੇ ਪੱਟ ਦਾ। ਪੱਟ ਆਪਣੇ ਇਸ ਜਗ੍ਹਾ ਤੋਂ ਨਾਪਣਾ ਹੁੰਦਾ ਗੋਲ। ਗੋਲ ਜਿਸ ਤਰ੍ਹਾਂ ਕਿ ਇਹਦਾ ਪੱਟ ਹੈਗਾ 15 ਇੰਚ। 15 ਇੰਚ ਆਪਣੇ ਗੋਲ ਲਿਖਾਂਗੇ। ਉਸ ਤੋਂ ਬਾਅਦ ਜਿਹੜੀ ਲੂਜਿੰਗ ਪਾਉਣੀ ਹੈਗੀ ਉਹ ਤੁਹਾਨੂੰ ਅਸੀਂ ਬਾਅਦ ਦੇ ਵਿੱਚ ਦੱਸਾਂਗੇ, ਲੂਜਿੰਗ ਆਪਾਂ ਕਿੰਨੀ ਪਾਉਣੀ ਹੈ ਕਟਿੰਗ ਵੇਲੇ। ਹਾਂ ਆਪਾਂ ਇਹਦਾ ਕਾਪੀ ਉੱਪਰ ਗੋਲ ਲਿਖਾਂਗੇ 15 ਇੰਚ। ਨਾਲ ਇਹਦੇ ਆਪਾਂ ਪਾਵਾਂਗੇ ਗੋਲ ਦਾ ਵੇਰਵਾ, ਤਾਂ ਕਿ ਇਹਦਾ ਆਪਾਂ ਕਟਿੰਗ ਕਰਾਂਗੇ ਆਪਾਂ ਨੂੰ ਪਤਾ ਚੱਲ ਜੂਗਾ। ਇਸ ਤਰ੍ਹਾਂ ਇਹ ਸਾਰੀ ਹੋ ਗਈ ਪਜਾਮੇ ਦੀ। ਪਜਾਮੇ ਦਾ ਨਾਪ ਹੋਗਾ। ਜੇਕਰ ਤੁਸੀਂ ਕਮਰ ਨਾਪਣੀ ਹੈ, ਕਮਰ ਵੀ ਨਾਪ ਸਕਦੇ ਹੋਗੇ। ਵੈਸੇ ਜੋ ਅਸੀਂ ਕਟਿੰਗ ਕਰਦੇ ਹਾਂ ਹਮੇਸ਼ਾ ਪੱਟ ਦੇ ਹਿਸਾਬ ਨਾਲ ਹੀ ਕਟਿੰਗ ਕਰਦੇ। ਕੋਈ ਵੀ ਲੇਡੀ ਫਲਾਦੇ ਦੀ ਕਟਿੰਗ ਕਰਨੀ ਹੋਵੇ ਜਾਂ ਫਿਰ ਜੈਂਟਸ ਦੀ, ਹਮੇਸ਼ਾ ਪੱਟ ਦੇ ਹਿਸਾਬ ਨਾਲ ਹੀ ਕਮਰ ਰੱਖਦੇ ਹੁੰਦੇ। ਇਹ ਜਿਹੜੇ ਕਮਰ ਹੈਗੀ ਆਪਣੇ ਕੋਲ 24.5 ਇੰਚ। ਜੇਕਰ ਤੁਸੀਂ ਕਮਰ ਦੇ ਹਿਸਾਬ ਨਾਲ ਕਟਿੰਗ ਕਰਨੀ ਹੈ, ਕਮਰ ਦੇ ਹਿਸਾਬ ਨਾਲ ਵੀ ਕਰ ਸਕਦੇ ਹੋਗੇ। ਇਹ ਆਪਣੇ ਕੋਲੇ ਪਜਾਮੇ ਦੀ ਕਮਰ ਦਾ ਨਾਪ। ਇਹ ਸਾਰਾ ਕੁੜਤੇ ਪਜਾਮੇ ਦਾ ਨਾਪ। ਇਹ ਤੁਹਾਨੂੰ ਅਸੀਂ ਨਾਪ ਲੈਣ ਦਾ ਤਰੀਕਾ ਦੱਸਿਆ ਗਾ। ਵੀ ਉਹਦੇ ਵਿੱਚ ਲੂਜਿੰਗ ਪਾਉਣੀ ਆ, ਕਿੰਨੀ ਪਾਉਣੀ ਆ, ਕਿਸ ਤਰ੍ਹਾਂ ਪਾਉਣੀ ਆ, ਉਹ ਸਾਰੀ ਜਾਣਕਾਰੀ ਦੇਵਾਂਗੇ ਕਟਿੰਗ ਵੇਲੇ। ਇਹ ਸੀ ਆਪਣੀ ਸਾਰੀ ਨਾਪ ਲੈਣ ਦੀ ਵੀਡੀਓ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਕਿਸੇ ਵੀ ਕਾਰੀ ਦੀ ਸਮਝ ਨਾ ਲੱਗੀ ਹੋਵੇ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਧੰਨਵਾਦ। Temas. Hassa.